अस्सलाम वालेकुम व्यूअर्स, शाहिद कमाल एस के एम चैनल की तरफों ताड़े लिए एक वीडियो लैके हाजिर है। अज साडे स्टूडियो दे विच मौजूद ने, तुहानूं तां पता है कि इस वक्त पूरी दुनिया जिहड़ी है वो एक खतरनाक वबा करोना वायरस की जद विच है। अल्लाह ताला सानू इस बीमारी तो इस वबा तो महफूज रखे, पूरी इंसानियत नूं अल्लाह ताला महफूज रखे, क्योंकि दुनिया बहुत परेशान है और जिन्हें भी डॉक्टर जिन्हें भी साइंसदान ने कोशिश कर रहे हैं और अल्लाह ताला साड़ी मदद करे। अज साड़े कोल स्टूडियो च मौजूद ने ऐसे लोग जिहड़े बेरोजगार हो गए ने और कारोबार का नुकसान हो रहा है, दिन ब दिन जिहड़े परेशानियां वध रही ने, गरीब आवाम के चूल्हे ठंडे हो गए हैं। साड़े कोल अज मौजूद ने ख्वाजा सरा, उन्हां दे गुरु ने अपना गोशी गुरु गोशी साहब साढ़े कोल मौजूद ने। तो स्टूडियो उस तो अलावा साढ़े कोल चौधरी रियासत वट्टू साहब जिहड़े ठेकेदार ने बिल्डिंग दे ते ए कंस्ट्रक्शन का काम करते हैं, ये साढ़े कोल मौजूद ने। असी इन्हां कोलों पुछांगे कि इस सूरत हाल दे विच जिहड़ी परेशान सूरत हाल है, जिहड़ा पूरी कौम पूरी इंसानियत एक इम्तिहान तो गुजर रही है, तो इन्हां दे इस बारे की ख्यालात ने जी। रियासत साहब तुसीं सानूं कुछ दसो कि तुसीं इस वबा दे बारे की किन्ने परेशान हो ते की हालात ने तुहाडे इस बिजनेस दे। मोहतरम जनाब, सब तो पहले तो मैं तुहाडा बड़ा शुक्रगुजार हाँ कि तुसां साडी आवाज़ बन गए हो और साडी ये आवाज़ जिहड़ी है पूरी दुनिया तक अपड़ सी भई हालात बड़े खराब हो गए जी। जी तुसीं वेखो ना कि मुख्तलिफ चौकां दे विच किन्ने दिहाड़ीदार साडे काम करदे आ, हाँ जी, वो सारे अपने घरां च बाहे गए। सही हो गया, वो हुण घरां च ते बाहे गए ने। हर बंदा ही फोन पे करदा है रोज, मैं जो मैं रात उन्होंने देंदा सू पैसे, अच्छा दिहाड़ी लगनी ना दी, हाँ जी, हफ्ते बाद उन्होंने देने पैसे, ठीक हो गया, समझ लो मेरे को पक्के आ ये पक्के मुलाजम ने तोड़ी होने मुलाजम समझ लो। अच्छा जी, भी दिहाड़ीदार जवाब सही हो गया, लगी ना लगी। ओ अखीर की होया जी कि जदो दा इन्ना निकार छड्या ऐलान, हां जी, साडी हुकूमत सरकार, हां जी, भी घरां च बहुत, हां जी, ये गल बड़ी चंगी गल कीती है। अच्छा, क्योंकि रोज दिहाड़ी ते ये वबा फैलदी पई आ, हां जी जी, बंदे तो बंदे ते फैल रही है, मतलब इस तरीके नाल। देखो ना, तुहानूं असीं स्टूडियो च बुलाया ते तुहानूं मशीन तो गुजार के बुलाया ताकि तुहाडा वायरस तुहाडा खत्म हो जाए, फिर तुसीं आज के स्टूडियो च बैठे हो। इस तरह ही गुरु ने इन्हों का जो वायरस खत्म करवा, फिर इन्होंने असं अंदर तुम बड़ी अच्छी गल की है कि इन्होंने जरा थोड़ा भरा करो मेरे को, मैं थोड़ा जहा लगता पाया भी सोशल टेंशन बड़ी घट गई। हाँ जी, है ना, तुम गल करो, मैं इदा की कोई शह नहीं है, मैं बड़ा साफ सुथरा वा, मैं हाजी हाँ, हाजी गोशी, थोड़ी बहुत फुलकार ना मूठ कर तेरी मेहरबानी। जनाब तुसी देखो लोग लाइना दे विच लग के राशन लै रहे और राशन कितो मिल रहा है जनाब? भाई ये शो दी रिकॉर्डिंग हो रही है, इथे राशन नहीं मिल रहा, राशन तो गलत जगह पे तू आ ओ, तू राशन लेन आ गया इथे मरे, तू जिथे आ गया ना, अच्छा तेरे को अगला भी खोल लेना, साडे बच्चे घर बैठे हो रहे हैं, अच्छी भी राशन लब दे बने हैं रिकॉर्डिंग। ओ भाई मैं चौक चो पूछे, उन्होंने कहा कि गली मुड़ के ना, अच्छा जेड़ा वो अड्डा गेट है ना,
ਉੱਥੋਂ ਤੈਨੂੰ ਮਿਲੇਗਾ। ਤੇ ਆ ਵੇਖੋ ਮੈਂ ਆਪਣਾ ਸ਼ਨਾਖਤੀ ਕਾਰਡ ਤੇ ਪਾਸਪੋਰਟ ਵੀ ਲਿਆਂਦੀਆਂ ਕਾਪੀਆਂ, ਆ ਵੇਖਿਓ। ਉਹ ਮਨੇ ਉਹ ਭਾਈ ਪਰਾਂ ਪਕੜੂ ਲੈ ਗੇਟ ਤਾਂ ਉਹਨਾਂ ਨੇ ਵੱਡਾ ਕਿਹਾ ਸੀ। ਹਾਂ ਜੀ ਹਾਂ ਜੀ, ਤੁਸੀਂ ਪੁੱਠੇ ਹੱਥ ਮੁੜ ਗਏ ਉਸ ਜਿਹੜਾ ਵੱਡਾ ਗੇਟ ਹੈ ਸਾਹਮਣੇ, ਓਏ ਉਹਦਾ ਸਿੱਧਾ ਹੀ। ਤੇ ਨਾਲੇ ਉੱਥੇ ਨਾ ਜਾਓਗੇ ਨਾ ਤੇ ਮਾਸਕ ਪਾ ਕੇ ਜਾਇਓ। ਹਾਂ ਮਾਸਕ ਤਾਂ ਤੁਸੀਂ ਮਾਸਕ ਨਹੀਂ ਪਾਇਆ? ਹਾਂ ਜੀ ਉਹ ਮੈਂ ਪਾਇਆ ਜੀ। ਆ ਫਿਰ ਉਹ ਡਰੈਸ ਲੱਭਣਾ ਸੀ ਤੇ ਮੈਂ ਥੋੜੀ ਦੇਰ ਲਈ ਲਾ ਲਏ। ਆ ਵੇਖੋ ਜੀ, ਲਓ ਜੀ ਆ ਆ ਦੇਖ ਲਓ ਜੀ, ਆ ਦੇਖੋ ਜੀ, ਆ ਦੇਖੋ ਕੀ ਹੋ ਰਿਹਾ। ਮਾਸਕ ਮਾਸਕ ਦਾ ਮਤਲਬ ਹੁੰਦਾ ਹੈ ਕਿ ਤੁਸੀਂ ਆਪਣੇ ਸਾਹ ਡਕਣੇ ਦੇ ਅੰਦਰ ਆਪਣੀ ਹਵਾੜ ਦੀ ਬਾਹਰ ਕੱਢਣੀ, ਤੂੰ ਦੇ ਵਿੱਚ ਉਹਦੇ ਸੁਰਾਖ ਰੱਖਿਆ, ਅਲਮਾਰੀ ਰੱਖੀ ਦੇ ਵਿੱਚ। ਲਓ ਉਹ ਭਾਜੀ ਉਹ ਕਹਿੰਦੇ ਕਿ ਸਾਰੀ ਦਿਹਾੜੀ ਪਾ ਕੇ ਰੱਖੋ। ਅੱਛਾ, ਤੇ ਸਾਰੀ ਦਿਹਾੜੀ ਪਾ ਕੇ ਖਾਣਾ ਕਿੱਥੋਂ? ਇਹ ਖਾਣ ਪੀਣ ਲਈ ਰਾਤ ਰੱਖਣਾ ਨਾ ਭਾਜੀ। ਮਗਰੋਂ ਲੈ ਜਾਓ, ਕਿਦੋਂ ਆ ਗਿਆ ਇਹ ਸੁਗਾ ਤੋਂ? ਉਹ ਭਾਈ ਮੇਰੀ ਗੱਲ ਸੁਣ, ਇੱਥੇ ਰਾਸ਼ਨ ਰੂਸ਼ਨ ਤੈਨੂੰ ਕੋਈ ਨਹੀਂ ਮਿਲਣਾ। ਇਹ ਸ਼ੋਅ ਦੀ ਰਿਕਾਰਡਿੰਗ ਹੋ ਰਹੀ ਹੈ, ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਕਿ ਇਹ ਵਬਾ ਜਿਹੜੀ ਹੈ ਇਹ ਬੜੀ ਖਤਰਨਾਕ ਹੈ, ਇਹਦੇ ਚ ਆਪਸ ਚ ਤੁਸੀਂ ਫਾਸਲਾ ਰੱਖਣਾ ਹੈ। ਅੱਜ ਤੁਸੀਂ ਤੁਸੀਂ ਸਾਥ ਧੋਂਦੇ ਹੋ ਸਾਬਣ ਨਾਲ? ਮੈਂ ਦੋ ਵਾਰੀ ਧੋਤਾ, ਬਾਅਦ ਮੈਂ ਤੀਜੀ ਵਾਰੀ ਕੁੱਤਾ ਬਣ ਕੇ ਇੱਧਰ ਆਇਆ ਤੇ ਬਾਹਰ ਫੇਰ ਧੋ ਗਿਆ ਹੈ ਜੀ। ਕੀ ਕਰ ਰਹੇ ਹੋ? ਭੇਜੋ ਅਸੀਂ ਕਿਹੜੇ ਐਂਕਰ ਕੋ ਆਏ ਤੇ ਕਿਹੜੇ ਸਟੂਡੀਓ ਚੋ ਆਏ? ਇਦਾਂ ਲੱਗਦਾ ਮਹੱਲੇ ਚ ਆ ਗਏ ਤੇ ਬੰਦੇ ਆ ਕੇ ਤੁਰੇ ਹੋ। ਗੁਰੂ ਜੀ ਡਰਨਾ ਕੈਸੀ ਗੱਲ ਹੈ ਜੀ? ਗੁਰੂ ਜੀ ਡਰਨਾ ਤੇ ਠੀਕ ਹੈ, ਮੇਰੇ ਤੇ ਨਾ ਚੜੋ, ਤੁਹਾਡੀ ਮਿਹਰਬਾਨੀ। ਮੈਂ ਤੁਹਾਡੇ ਤੇ ਕਿਉਂ ਚੜਾ? ਮੈਨੂੰ ਮਾਫ ਕਰ, ਇੱਕ ਮੀਟਰ ਦਾ ਫਾਸਲਾ ਰੱਖੋ, ਤੁਹਾਡੀ ਮਿਹਰਬਾਨੀ। ਇਹ ਖਾਲਾ ਜੀ ਵੀ ਆਟਾ ਲੈਣ ਆਏ ਨੇ? ਆਟਾ ਨਹੀਂ, ਇਹ ਸ਼ੋਅ ਚ ਬੈਠੇ ਨੇ, ਸਾਡੇ ਬੜੇ ਮੁਅੱਜ਼ਜ਼ ਮਹਿਮਾਨ ਐਨ ਉਹ ਗੁਰੂ ਐਨ। ਇਹਨਾਂ ਨੂੰ ਤੁਸੀਂ ਜਵਾਨੀ ਚ ਨੱਚਦੇ ਆ ਨਹੀਂ ਵੇਖਿਆ? ਹਾਏ ਹਾਏ, ਫਨਕਾਰ ਵੀ ਵਿਚਾਰੇ ਘਰਾਂ ਚ ਬੈਠੇ ਨੇ, ਖਵਾਜਾ ਸਰਾ ਘਰਾਂ ਚ ਬੈਠੇ ਨੇ, ਆ ਮਿਸਤਰੀ ਠੇਕੇਦਾਰ ਵਰਗ ਜਿੰਨੇ ਵੀ ਨੇ ਸਾਰੇ ਘਰਾਂ ਚ ਬੈਠੇ ਨੇ। ਭਾਜੀ ਤੁਸੀਂ ਇਹ ਗੱਲ ਕਰਦੇ ਹੋ, ਸਾਡੇ ਅਰਗੇ ਵਿਹਲੇ ਹੋ ਗਏ ਨੇ, ਸਾਡੇ ਕੋਲ ਇੱਕ ਮਿੰਟ ਦਾ ਟਾਈਮ ਨਹੀਂ ਜੀ। ਹੁਰਦਾਰ ਹੈ, ਤੁਹਾਨੂੰ ਵੀ ਚੋਰੀ ਕਰਨ ਲਈ ਮੁਸ਼ਕਲ ਪੇਸ਼ ਆਉਂਦੀ, ਸਾਰੇ ਜੀ ਤੇ ਘਰ ਹੁੰਦੇ ਨੇ। ਉਹ ਕੋਈ ਸਮਝੇਗਾ ਤੇ ਸ਼ਾਇਦ ਚੁੱਕਾਂਗੇ, ਸਾਰੀ ਰਾਤ ਮੱਛਲੀ ਸੌਣ ਦਿੰਦਾ, ਦਿਨੇ ਇਹਤਿਆਤ ਕਰਦੇ ਕਰਦੇ ਚਾਰ ਚਾਰ ਫੁੱਟ ਦੇ ਮੱਜੀਆਂ ਡਾਲ ਬੈਠੇ। ਪਰ ਜਾ ਤੇਰੀ ਮਿਹਰਬਾਨੀ, ਪਰ ਹਵਾ ਸੱਚੀ ਆ ਸਾਡੇ ਉੱਤੇ ਸਾਰੀ, ਮੇਰੇ ਤੇ ਉੱਤੇ ਹੀ ਚੜਿਆ ਹੋਇਆ। ਮੈਂ ਅੱਗੇ ਆਪਣੀ ਗੱਲ ਕਰਨ ਲੱਗੀ ਤੇ ਮੈਨੂੰ ਗੱਲ ਹੀ ਨਹੀਂ ਕਰਨ ਦਿੱਤੀ। ਅੱਛਾ, ਮੇਰਾ ਕਹਿਣ ਦਾ ਮਕਸਦ ਹੈ ਕਿ ਹੁਣ ਜਿਹੜਾ ਅਮੀਰ ਬੰਦਾ ਨਾ ਤੇ ਨਾਲੇ ਗਰੀਬ ਬੰਦਾ, ਉਹ ਤੇ ਚਲੋ ਠੀਕ ਆ, ਉਹ ਇੱਕ ਅਮੀਰ ਇੱਕ ਗਰੀਬ, ਤੇ ਜਿਹੜਾ ਬੰਦਾ ਸਫੈਦ ਪੋਸ਼ ਹੈ ਨਾ ਉਹਦਾ ਕੀ ਹਾਲ? ਤੁਹਾਨੂੰ ਇਸ ਗੱਲ ਦਾ ਨਹੀਂ ਪਤਾ? ਤੂੰ ਸਫੈਦ ਪੋਸ਼ ਹੈ? ਬੰਦੇ ਸਫੈਦ ਪੋਸ਼ ਕਿਤੇ ਹੁੰਦੇ ਹੀ ਆ? ਪਹਿਲੇ ਤੇ ਗੁਰੂ ਜੀ ਤੁਸੀਂ ਰੂਹ ਪੋਸ਼ ਹੁੰਦੇ ਸੀ, ਹਾਂਜੀ, ਹੁਣ ਤੁਸੀਂ ਸਫੈਦ ਪੋਸ਼ ਹੋ ਗਏ। ਗੁਰੂ ਜੀ ਦੇ ਬੜੇ ਬੜੇ ਮਸ਼ਹੂਰ ਵਾਕਿਆ, ਮੈਂ ਇਹਨਾਂ ਦੇ ਬੜੇ ਤੁਸੀਂ ਤਾਂ ਨਹੀਂ ਯਾਦ, ਤੁਹਾਨੂੰ ਪਤਾ ਜਵਾਨੀ ਚ ਸਾਰਿਆਂ ਦੇ ਵਿੱਚ ਸਬੀਤਾ ਸਬੀਤਾ ਸਬੀਤਾ, ਹਾਂਜੀ, ਹੁਣ ਉਹਨਾਂ ਦੇ ਗੁਰੂ ਪਪੀਤਾ ਪਪੀਤਾ ਪਪੀਤਾ। ਬਸ ਜੀ ਬੁਢਾਪੇ ਦੇ ਨਾਲ ਨਾਮ ਚੇਂਜ ਹੋ ਜਾਂਦੇ ਨੇ। ਅੱਛਾ ਭਾਈ, ਤੁਹਾਨੂੰ ਹੁਣ ਇਹ ਦੱਸੋ, ਤੁਸੀਂ ਸਾਰ ਪੜ੍ਹੇ ਲਿਖੇ ਲੱਗਦੇ ਹੋ, ਹਾਂਜੀ, ਤੇ ਦੋ ਤੇ ਲੋਕ ਕਿੰਨੇ ਹੁੰਦੇ ਜਨਾਬ? ਚਾਰ ਬੰਦੇ ਆਪਾਂ ਪੂਰੇ ਬੈਠੇ ਆ। ਇਹ ਦੱਸੋਗੇ ਜੋ ਹਾਲਾਤ ਬਣ ਗਏ ਆ, ਨਿਆਣੇ ਦੇ ਆਟੇ ਤੋਂ ਵੀ ਬੈਠੇ ਆ, ਇਹ ਮਦਦ ਸੁਣੀ ਜਾਂਦੇ ਟੀਵੀ ਤੇ ਰੋਜ਼ ਹਕੂਮਤ ਆਦੀ, ਮਿਲਣਾ ਕਦੋਂ ਤੇ ਕਿੱਥੋਂ ਮਿਲਣਾ ਭਾਈ? ਤੁਸੀਂ ਵੋਟ ਪਾਉਂਦੇ ਹੋ? ਹਾਈ ਕਿੱਥੇ ਵੋਟ ਪਾਉਂਦੇ ਤੁਸੀਂ? ਹੁਣ ਤੇ ਹਾਲਾਤ ਨੇ ਹੀ ਦੇ ਨਿਕਲ ਗਿਆ ਪਾਇਆ ਕਿਨੂੰ ਆ ਜਰਾ ਦੇਖਦੇ ਕੋਈ ਸਾਨੂੰ ਉਹ ਮਤਲਬ ਗੱਲ ਕਰਦੇ ਹੋ ਨਾ ਤੁਸੀਂ, ਤੇ ਦੇਖ ਲਓ ਸਾਡੇ ਸ਼ਨਾਖਤੀ ਕਾਰਡ ਪੜੇ, ਅਸੀਂ ਵੀ ਵੋਟ ਪਾਇਆ, ਨਾਲੇ ਸਾਡੇ ਵੋਟ ਕਿਹੜੇ ਇੱਥੇ ਪਾਉਂਦੇ? ਉਹ ਯਾਰ ਵੋਟ ਦਾ ਰੋਲਾ ਕੋਈ ਨਹੀਂ ਇੱਥੇ, ਰੋਲਾ ਪਤਾ ਕੀ ਹੈ? ਉਹ ਨਾ ਕਿਹਾ ਵੀ ਮੈਸੇਜ ਕਰੋ ਤੁਸੀਂ ਮੋਬਾਈਲ ਤੋਂ, ਅੱਛਾ 8-1 ਤੇ 7-1 7-1 ਤੇ 8-1 ਓਏ ਪੁੱਠਾ ਕਰ ਛੱਡੇ ਚਬਾਰਾ। ਅੱਛਾ ਇਹ ਉਹ ਕਿੱਦਾਂ 8-1 8-1 7-1 ਇੱਥੇ ਆ ਗਏ? ਮੈਂ ਪੁੱਛ ਰਿਹਾ 1 ਵਾਲੇ ਜਿਹੜਾ ਨੇ 1 ਤੇ ਮੈਨੂੰ ਯਾਦ 81-71 ਅੱਛਾ 71-81 ਦੇ, ਹਾਂ ਚੰਗਾ ਪੜ੍ਹਿਆ ਲਿਖਿਆ ਮੈਂ ਤਾਂ ਸਾਰੇ ਗੱਲ ਕੀਤੇ ਨੇ। ਗੁਰੂ ਜੀ ਤੁਸੀਂ ਮੈਸੇਜ ਕੀਤਾ ਹੈ ਹਕੂਮਤ ਦੇ ਕਿਸੇ ਨੁਮਾਇੰਦੇ ਨੂੰ? ਮੈਂ ਕੀਤਾ ਜੀ, ਮੈਂ ਸੁਣਿਆ ਤੁਸੀਂ ਆਪਣੇ ਗਿਰੀਆਂ ਨੂੰ ਕਰਦੇ ਰਹੇ ਮੈਸੇਜ, ਤੁਸੀਂ ਹੋਰ ਕਿਸੇ ਨੂੰ ਨਹੀਂ ਕੀਤਾ? ਇਹ ਤੇ ਮੇਰੇ ਨਾ ਮੂੰਹ ਦੀ ਗੱਲ ਛੇਲੀ, ਮੈਂ ਇੰਨੇ ਗਿਰੀਆਂ ਨੂੰ ਫੋਨ ਕੀਤਾ ਨਾ ਤੇ ਕਿਸੇ ਨੇ ਕੋਈ ਟ੍ਰੈਂਡ ਕੋਈ ਰਾਬਤਾ। ਲੇਕਿਨ ਇਹ ਗੱਲ ਤੁਹਾਡੀ ਝੂਠੀ ਜੇ, ਮੈਂ ਤੁਹਾਨੂੰ ਦੱਸਾਂ ਠੇਕੇਦਾਰ ਸਾਹਿਬ, ਇਹ ਜਿਹੜਾ ਦੌਰ ਹੈ ਸਾਡੇ ਮੁੰਡੇ ਭਾਈ ਤੇਰੀ ਸਪਰੇਅ ਮੈਂ ਤੁਹਾਡੇ ਪ੍ਰੋਗਰਾਮ ਦੇ ਤਮੱਸਕ ਨਾਲ, ਹਾਂਜੀ, ਇਹ ਸਾਰਿਆਂ ਲੋਕਾਂ ਨੂੰ ਦੱਸਣਾ ਚਾਹੁੰਦਾ
ਇਹ ਨਹੀਂ ਕਿ ਸਿਰਫ ਇਹੋ ਜਿਹੇ ਜਹਾਜ਼, ਕੋਈ ਵੀ ਸਿਹਤਮੰਦ ਬੰਦਾ ਤੁਹਾਡੇ ਕੋਲ ਖੱਕਦਾ ਹੈ, ਖੱਕੀ ਜਾਂਦਾ ਹੈ, ਖੱਕੀ ਜਾਂਦਾ ਹੈ, ਤੁਹਾਡੇ ਕੋਲ ਤੱਕ ਨਿੱਛੀ ਜਾਂਦਾ ਹੈ, ਨਿੱਛਾ ਪਿਆ ਮਾਰਦਾ ਹੈ, ਉਹਨੂੰ ਬੁਖਾਰ ਵੀ ਹੈ, ਤੇ ਲਾਜ਼ਮੀ ਉਹਨੂੰ ਆਖ ਭਾਈ ਕਿਸੇ ਚੰਗੇ ਡਾਕਟਰ ਨੂੰ ਚੈੱਕ ਕਰਾ। ਤੁਹਾਨੂੰ ਤਿੰਨ ਚੀਜ਼ਾਂ, ਖੰਗ, ਨਜ਼ਲਾ, ਜ਼ੁਕਾਮ ਤੇ ਬੁਖਾਰ। ਜਦੋਂ ਇਹ ਤੁਹਾਨੂੰ ਹੋ ਜਾਵੇ ਨਾ, ਤੁਸੀਂ ਆਰਾਮ ਨਾਲ ਹਸਪਤਾਲ ਜਾ ਕੇ ਟੈਸਟ ਕਰਾ ਲਓ। ਗੁਰੂ ਜੀ ਤੁਸੀਂ ਗਲਤ ਮੈਸੇਜ ਦੇ ਰਹੇ ਹੋ। ਇਹ ਜਿਹੜਾ ਨਜ਼ਲਾ ਜਾਂ ਆਮ ਖਾਂਸੀ ਜਿਹੜੀ ਹੈ, ਆਮ ਤੇ ਮਤਲਬ ਤੁਹਾਨੂੰ ਪਤਾ ਪੋਲੂਸ਼ਨ ਇੰਨੀ ਹੈ ਸਾਡੇ, ਹੁੰਦੀ ਰਹਿੰਦੀ, ਉਹ ਤਾਂ ਹੁੰਦੀ ਰਹਿੰਦੀ ਹੈ। ਇਹ ਪਰੇਸ਼ਾਨ ਨਹੀਂ ਹੋਣਾ, ਇੱਕ ਵਾਰ ਤੁਸੀਂ ਡਾਕਟਰ ਆਪਣੇ ਇਲਾਕੇ ਦੇ ਡਾਕਟਰ ਕੋਲ ਜਾਣਾ, ਉਸਨੂੰ ਦਵਾਈ ਲੈਣੀ ਹੈ। ਅਗਰ ਤੁਹਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪਿਆ ਤੇ ਫਿਰ ਤੁਸੀਂ ਟੈਸਟ ਕਰਾ ਲਈਦਾ ਹੈ। ਅਸੀਂ ਵੈਸੇ ਨਾ ਹਕੂਮਤੀ ਅਦਾਰਿਆਂ ਤੇ ਪ੍ਰੈਸ਼ਰ ਪਾ ਦਈਏ ਤਾਂ ਕਿ ਉਹ ਵੀ ਪਰੇਸ਼ਾਨ ਨੇ ਇਸ ਟਾਈਮ, ਉਹ ਵੀ ਪਰੇਸ਼ਾਨ ਨੇ। ਸਾਡਾ ਮੁਲਕ ਜਿਹਦੇ ਵਿੱਚ ਕਦੀ ਹਸਪਤਾਲ ਨਹੀਂ ਸਨ, ਕਦੀ ਸਿਹਤ ਤੇ ਪੈਸਾ ਹੀ ਨਹੀਂ ਇਨਵੈਸਟ ਹੋਇਆ, ਉਹ ਹੁਣ ਇਸ ਟਾਈਮ ਹਕੂਮਤ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ, ਔਰ ਇਸ ਟਾਈਮ ਸਭ ਤੋਂ ਖੁਸ਼ਾਇਨ ਗੱਲ ਇਹ ਹੈ ਕਿ ਅਪੋਜੀਸ਼ਨ ਆਰਮੀ, ਸਾਡੇ ਤਹਿਕੀਕਾਤੀ ਅਦਾਰੇ, ਸਾਡੇ ਪੁਲਿਸ, ਸਾਡੀ ਰੇਂਜਰ, ਸਾਡੀ ਫੌਜ, ਸਾਰੇ ਇੱਕ ਪੇ, ਸਾਡੇ ਡਾਕਟਰ ਆਪਣੀਆਂ ਜਾਨਾਂ ਨੂੰ ਖਤਰੇ 'ਚ ਪਾ ਕੇ ਆਵਾਮ ਦੀ ਖਿਦਮਤ ਕਰ ਸਾਡੇ ਪਾਸੇ ਸਲੂਟ ਕਰਨੇ ਆ ਜੀ ਅਸੀਂ ਇਹਨਾਂ ਸਾਰਿਆਂ ਨੂੰ। ਮੇਰੇ ਵੱਲੋਂ ਵੀ ਡਾਕਟਰਾਂ ਨੂੰ ਤੇ ਫੌਜੀਆਂ ਨੂੰ ਤੇ ਰਾਸ਼ਨ ਦੇਣ ਵਾਲਿਆਂ ਨੂੰ ਬਹੁਤ ਬਹੁਤ ਸਲਾਮ। ਔਰ ਇਹ ਬੜੀ ਵੱਡੀ ਗੱਲ ਹੈ ਗੁਰੂ ਜੀ, ਹਰ ਬੰਦੇ ਨੂੰ ਰਾਸ਼ਨ ਮਿਲੇਗਾ, ਔਰ ਅਸੀਂ ਦੇਖ ਰਹੇ ਹਾਂ ਇੱਕ ਸਿਸਟਮ ਜਿਹੜਾ ਹੈ ਉਹ ਮੁਸ਼ਕਲ ਹੈ ਨਾ ਕਿ ਹਰ ਬੰਦੇ ਤੱਕ ਕਿਸ ਤਰ੍ਹਾਂ ਪਹੁੰਚਣਾ, ਲੇਕਿਨ ਸਾਡੇ ਇਦਾਰੇ ਕੋਸ਼ਿਸ਼ ਕਰ ਰਹੇ ਨੇ। ਸਾਡੀ ਜਿਹੜੀ ਵਜ਼ੀਰ ਆਜ਼ਮ ਨੇ ਟਾਈਗਰ ਫੋਰਸ ਬਣਾਈ ਹੈ, ਉਹਦਾ ਵੀ ਇਹ ਮਕਸਦ ਹੈ ਕਿ ਉਹ ਜਿਹੜਾ ਮੁਸਤਹਿਕ ਬੰਦਾ ਆਏਗਾ ਉਹਦਾ ਦਰਵਾਜ਼ਾ ਖੜਕਾ ਕੇ ਰਾਸ਼ਨ ਦੇ। ਬਿਲਕੁਲ, ਤੇ ਇਹ ਫੋਰਸ ਵਿੱਚ ਕੁਝ ਨਹੀਂ ਆ ਸਕਦੇ, ਅਸੀਂ ਇਹ ਸਾਰੇ ਆ ਸਕਦੇ ਨੇ। ਇਨਸਾਨੀਅਤ ਦਾ ਦਰਦ ਰੱਖਣ ਵਾਲੇ ਬੰਦੇ, ਜਿਹਨੂੰ ਇਨਸਾਨੀਅਤ ਦਾ ਦਰਦ ਹੈ ਉਹ ਆਪਣਾ ਮੈਸੇਜ ਕਰੇ, ਉੱਥੇ ਅਪਲਾਈ ਕਰੇ, ਉਹਨੂੰ ਪੂਰਾ ਰਹੇ। ਔਰ ਇੱਕ ਹੋਰ ਵੀ ਗੱਲ ਦੱਸੋ, ਸਾਡੇ ਪਿੰਡ 'ਚ ਅਜੀਬ ਅਜੀਬ ਗੱਲਾਂ ਪਈਆਂ ਹੁੰਦੀਆਂ ਨੇ, ਕਿਹੜੀਆਂ ਐਵੇਂ ਫਵਾਹ ਲੋਕੀ ਛੱਡੀ ਆਉਂਦੇ ਨੇ ਕਿ ਫਲਾਣੇ ਨੂੰ ਵੀ ਹੋ ਗਿਆ ਤੇ ਫਲਾਣੇ ਨੂੰ ਵੀ ਹੋ ਗਿਆ, ਅੱਲਾਹ ਕੋਲੋਂ ਮਾਫੀ ਮੰਗੋ ਤੇ ਬਚੋ ਇਹਨਾਂ ਗੱਲਾਂ ਤੋਂ। ਇਹ ਗੱਲਾਂ ਬਿਲਾ ਵਜ੍ਹਾ ਕਿਸੇ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ ਤਾਂ ਕਿ ਕੋਈ ਅਫਰਾ ਤਫਰੀ ਨਾ ਫੈਲੇ। ਤੁਹਾਡੀਆਂ ਗੱਲਾਂ ਨੇ ਯਕੀਨ ਕਰੋ ਸਾਡਾ ਇਹ ਅਗਲੇ ਬੰਦੇ ਨੇ ਜ਼ਮੀਰ ਜ਼ਿੰਦਾ ਕਰਦੇ। ਜੋਰੀ ਸਾਹਿਬ ਤੁਸੀਂ ਵੀ ਅੱਜ ਤੋਂ ਬਾਅਦ ਭਾਜੀ ਕਬਰਸਤਾਨ ਚੋਂ ਬਾਹਰ ਨਹੀਂ ਨਿਕਲਣਾ। ਮੈਂ ਤੁਹਾਡੇ ਨਾਲ ਭਾਜੀ ਵਾਅਦਾ ਕਰਨਾ, ਸਿਰਫ ਇੱਕ ਸਾਹ ਤੁਸੀਂ ਮੇਰੇ ਤੇ ਕਰ ਛੱਡੋ, ਇਹ ਮੇਰੀ ਕਾਪੀ ਲੈ ਲਓ ਤੇ ਮੇਰੇ ਬੱਚਿਆਂ ਲਈ ਕਿਤੋਂ ਮੈਨੂੰ ਰਾਸ਼ਨ ਲੈ ਦਿਆ ਤੇ ਮੇਰਾ ਤੁਹਾਡੇ ਨਾਲ ਵਾਅਦਾ ਅੱਜ ਤੋਂ ਬਾਅਦ ਮੈਂ ਨਸ਼ਾ ਨਹੀਂ ਕਰਾਂਗਾ ਭਾਜੀ। ਕੀ ਪਤਾ ਜਿਹੜੇ ਮੈਂ ਟੀਕੇ ਲਾਉਣਾ ਕਬਰਸਤਾਨ ਜਾ ਕੇ, ਉਹ ਪਤਾ ਨਹੀਂ ਉਹਦੀ ਵਜ੍ਹਾ ਨਾਲ ਕੋਈ ਹੋਰ ਵੀ ਮਰ ਜਾਏ, ਤੇ ਮੈਂ ਅੱਜ ਤੋਂ ਬਾਅਦ ਤੁਹਾਡੇ ਨਾਲ ਭਾਜੀ ਵਾਅਦਾ ਕਰਦਾ ਜੇ, ਲੇਕਿਨ ਰੱਬ ਦਾ ਵਾਸਤਾ ਜੇ ਜਿਹੜਾ ਮੈਂ ਨਸ਼ਾ ਕਰਦਾ ਉਹ ਤੇ ਨਸ਼ਾ ਕਰ ਕਰਕੇ ਮਰਨਾ ਜੇ ਨਾ, ਰੱਬ ਦਾ ਵਾਸਤਾ ਜੇ ਮੇਰੇ ਬੱਚਿਆਂ ਵਾਸਤੇ ਆਟਾ ਦੇ ਦਿਓ, ਦਿੱਤੇ ਭੁੱਖ ਨਾ ਭਰ ਦੇਣਗੇ। ਮੈਂ ਵਾਅਦਾ ਕਰਦਾ ਇੱਕ ਵਾਰ ਨਸ਼ਾ ਵੀ ਕਰਾਂਗਾ, ਲੇਕਿਨ ਮੈਨੂੰ ਆਟਾ ਲੈ ਦਿਓ, ਮੇਰੇ ਬੱਚੇ ਭੁੱਖ ਨਾ ਭਰ ਗਏ ਚੋਰੀ ਸਾਹਿਬ, ਮੇਰੇ ਬੱਚੇ ਭੁੱਖ ਨਾ ਭਰ ਗਏ ਚੋਰੀ ਸਾਹਿਬ। ਲਓ ਜੀ, ਇੱਕ ਤੇ ਬੰਦਾ ਸਿੱਧੇ ਰਾਹ ਤੇ ਆਇਆ, ਇਹ ਬੰਦਾ ਸ਼ੁਕਰ ਹੋਇਆ ਕਿ ਇਸ ਬਿਮਾਰੀ ਦਾ ਕੋਈ ਫਾਇਦਾ ਵੀ ਹੋਇਆ, ਫਾਇਦਾ ਵੀ ਹੋਇਆ ਲੋਕਾਂ ਨੂੰ, ਇਹੋ ਜਿਹੇ ਬੰਦੇ ਜਿਹੜੇ ਨੇ ਰਹਿ ਰਾਸ਼ਿਆ। ਔਰ ਜਿਹੜਾ ਆਉਣਾ ਚਾਹੇ ਉਹਦੇ ਵਾਸਤੇ ਅੱਲਾ ਨੇ ਮੌਕਾ ਦਿੱਤਾ ਕਿ ਭਾਈ ਅੱਲਾ ਤੌਬਾ ਕਰੋ, ਅੱਲਾ ਦੀ ਹਾਜ਼ਰੀ ਦਿਓ ਤਾਂ ਕਿ ਤੁਹਾਡੇ 'ਚ ਕੋਈ ਸ਼ੌਰ ਬਣੇ। ਤੁਸੀਂ ਵੀ ਗੁਰੂ ਜੀ ਆਪਣੀ ਕਮਿਊਨਿਟੀ ਦੇ ਵਿੱਚ ਇਹ ਜਾ ਕੇ ਮੈਸੇਜ ਦਿਓ ਕਿ ਅਗਰ ਹਕੂਮਤ ਸਾਨੂੰ ਕਹਿ ਰਹੀ ਹੈ ਕਿ ਅਸੀਂ ਘਰਾਂ 'ਚੋਂ ਬਾਹਰ ਨਾ ਨਿਕਲੀਏ, ਤੇ ਫਿਰ ਜਿਹੜਾ ਜ਼ਰੂਰੀ ਕੰਮ ਹੈ ਨਾ ਉਹਦੇ ਲਈ ਬੰਦਾ ਨਿਕਲੇ, ਤੇ ਫਿਰ ਟੋਲੀਆਂ ਦੀ ਟੋਲੀਆਂ ਨਹੀਂ ਜਿਹਦਾ ਕੰਮ ਹੈ ਉਹ ਜਾਵੇ। ਦੂਸਰੇ ਨੰਬਰ ਤੇ ਆਪਣੇ ਰਿਸ਼ਤੇਦਾਰਾਂ 'ਚ ਇਹ ਚੀਜ਼ ਫੈਲਾਓ, ਉਹਨਾਂ ਨੂੰ ਵੀ ਅਵੇਅਰਨੈਸ ਦਿਓ, ਪਿੰਡਾਂ 'ਚ ਅਵੇਅਰਨੈਸ ਦਿਓ ਕਿ ਇਹ 4 ਦਿਨ ਸਬਰ ਕਰ ਲਈਏ ਔਰ ਅਸੀਂ ਹਕੂਮਤ ਦੇ ਨਾਲ ਸ਼ਾਨਾ ਬਸ਼ਾਨਾ ਖੜੇ ਹੋ ਜਾਈਏ। ਔਰ ਮੁਖੈਰ ਹਜ਼ਰਾਤ ਜਿਹੜੇ ਸਾਡੇ ਪ੍ਰੋਗਰਾਮ ਨੂੰ ਦੇਖ ਰਹੇ ਨੇ, ਵੱਧ ਚੜ੍ਹ ਕੇ ਇਹ ਕਾਰੇ ਖੈਰ 'ਚ ਹਿੱਸਾ ਪਾਓ। ਅੱਜ ਤੁਸੀਂ ਆਪਣੇ ਭਰਾਵਾਂ ਦੇ ਨਾਲ, ਆਪਣੀ ਕੌਮ ਦੇ ਨਾਲ ਖੜੇ ਹੋਵੋਗੇ ਤੇ ਸਾਡੀ ਕੌਮ ਹਮੇਸ਼ਾ ਇੱਕ ਰਹੇਗੀ ਔਰ ਹਮੇਸ਼ਾ ਪਾਕਿਸਤਾਨ ਜਿਹੜਾ ਹੈ ਉਹ ਬੁਲੰਦ ਰਹੇਗਾ ਔਰ ਇਹਦੀ ਇੱਜ਼ਤ ਬੁਲੰਦ ਰਹੇਗੀ ਔਰ ਇਹਦੇ ਇਦਾਰੇ ਜਿਹੜੇ ਆਪਣੀ ਜਾਨ ਤੇ ਖੇਲ ਕੇ ਆਪਣੇ ਇਸ ਵਬਾ ਤੋਂ ਬਚਾਉਣ ਦੀ ਖਾਤਰ ਦਿਨ ਰਾਤ ਮਿਹਨਤ ਕਰ ਰਹੇ ਨੇ। ਇੱਕ ਵਾਰੀ ਫਿਰ ਉਹਨਾਂ ਨੂੰ ਸਲੂਟ, ਚੱਲਦੇ ਚੱਲਦੇ ਨਾਰਾ ਮਾਰਦੇ ਹਾਂ, ਪਾਕਿਸਤਾਨ ਜ਼ਿੰਦਾਬਾਦ।